ਹਾਂਜੀ ਨਵਨੀਤ ਕੌਰ ਜੀ, ਕੀ ਹਾਲ ਹੈ? ਠੀਕ ਹੈ ਜੀ ਬਸ। ਅੱਜ ਆਪਾਂ 1 ਮਹੀਨਾ ਹੋ ਗਿਆ ਆਪਰੇਸ਼ਨ ਕੀਤਿਆਂ ਤੁਹਾਡਾ। ਹਾਂਜੀ। ਤੇ ਕਿੰਨਾ weight ਤੁਸੀਂ ਲੂਜ਼ ਕੀਤਾ ਮਹੀਨੇ 'ਚ? 3 ਕਿਲੋ ਪਹਿਲਾਂ ਹੋਇਆ ਤਾਂ 5 ਹੁਣ। ਟੋਟਲ 5 ਕਿਲੋ ਹੋ ਗਿਆ ਕਿ ਮਹੀਨੇ 'ਚ? ਹਾਂਜੀ। ਕਿੱਦਾਂ ਫੀਲ ਕਰਦੇ ਆ? ਵੱਡਾ ਬਹੁਤ ਠੀਕ ਆ। ਪਹਿਲਾਂ ਤਾਂ ਤੁਸੀਂ ਆਪਣੀ ਇੰਟਰੋਡਕਸ਼ਨ ਦਿਓ, ਤੁਸੀਂ ਕਿੱਥੋਂ ਆਏ ਆ ਤੇ ਕੀ ਕਰਦੇ ਆ? ਮੈਂ ਸਰੀ 'ਚ ਰਹਿੰਦੀ ਹਾਂ ਹੂੰ। ਤਾਂ ਮੈਂ ਨਾਈਟ ਸ਼ਿਫਟ ਕੰਮ ਕਰਦੀ ਹਾਂ। ਓਕੇ। ਹਾਂਜੀ। ਹੁਣ ਆ 1 ਮਹੀਨੇ ਦੇ ਵਿੱਚ ਤੁਸੀਂ ਇੰਡੀਆ 'ਚ ਰਹੇ ਆ ਇੱਥੇ, ਕਿੱਦਾਂ ਤੁਹਾਨੂੰ ਲੱਗਾ? ਕੋਈ ਦਿੱਕਤ ਤਾਂ ਨਹੀਂ ਆਈ ਆਪਰੇਸ਼ਨ ਤੋਂ ਬਾਅਦ? ਬਹੁਤ ਠੀਕ ਲੱਗ ਰਿਹਾ, ਵਧੀਆ ਲੱਗ ਰਿਹਾ? ਹਾਂਜੀ ਠੀਕ ਹੈ ਇੱਕਦਮ। ਮੇਰੀ ਤਾਂ ਮਸ਼ੀਨ ਲੱਗੀ ਸੀ ਲਿੱਥ ਗਈ, ਉਹ ਮੈਂ ਲਾਉਂਦੀ ਔਰ ਹਾਂ। ਸੀ ਪੈਪ ਜਿਹੜੀ ਸਾਹ ਵਾਲੀ, ਹਾਂਜੀ। ਉਹ ਤੁਹਾਨੂੰ ਸਨੋਰਿੰਗ ਬਹੁਤ ਸੀਗੀ, ਸਲੀਪ ਯਾ ਐਪਨੀਆ ਸੀ। ਯਾ ਦੈਟਸ ਹੁਣ ਤਾਂ ਗੁੱਡ। ਲਾ 1 ਲਈ। ਮਹੀਨੇ 'ਚ ਲੱਥ ਕੇ 5 ਕਿਲੋ weight ਨਾਲ ਹੀ। ਹਾਂਜੀ। ਹਾਂ, ਉਹੀ ਮੈਂ ਦੱਸਣਾ ਵੀ ਚਾਹਾਂ ਵੀ ਤਕਰੀਬਨ 8 ਹਫ਼ਤੇ ਦੇ ਵਿੱਚ ਟੋਟਲ ਜਿਹੜਾ ਸਲੀਪ ਐਪਨੀਆ ਸਨੋਰਿੰਗ ਠੀਕ ਹੋ ਜਾਂਦਾ। ਸੋ ਦੈਟਸ ਗੁੱਡ, ਤੁਹਾਡੀ ਮਸ਼ੀਨ ਆ ਗਈ ਹੁਣ, ਕੰਫਰਟੇਬਲੀ ਨੀਂਦ ਆਉਂਦੀ ਰਾਤ ਨੂੰ ਪੂਰੀ? ਹਾਂਜੀ। ਹੁਣ ਤਾਂ ਮੈਂ ਜਿਹੜਾ ਕੋਲ ਦੀ ਲੰਘਦਾ ਉਹਨੂੰ ਪੁੱਛਦੀ ਨਹੀਂ ਕਿ ਰਾਤ ਨੂੰ ਮੈਂ ਘਰਾੜੇ ਤਾਂ ਨਹੀਂ ਮਾਰਦੀ, ਕਹਿੰਦੇ ਨਹੀਂ। ਮੈਨੂੰ ਖੁਦ ਨੂੰ ਯਕੀਨ ਨਹੀਂ ਹੁੰਦਾ। ਲੋਕੀ ਬਹੁਤ ਡਰਦੇ ਆ ਨਾ, ਸਪੈਸ਼ਲੀ ਜਿਹੜੇ ਆਪਣੇ ਭਾਵੇਂ ਆਪਣੇ ਲੋਕੀ ਉੱਥੇ ਬੈਠੇ ਆ ਕੈਨੇਡਾ ਅਮਰੀਕਾ, ਡਰ ਲੱਗਦਾ ਵੀ ਇੰਡੀਆ ਆ ਕੇ ਕੋਈ ਇਨਫੈਕਸ਼ਨ ਨਾ ਹੋ ਜੇ। ਜਾਂ ਤੁਹਾਨੂੰ ਇਹੋ ਜਿਹਾ ਕੋਈ ਫੀਲਿੰਗ ਆਈ ਇੱਥੇ ਆ ਕੇ? ਨਹੀਂ ਨਹੀਂ, ਸੋ ਮੈਂ ਤਾਂ ਕਹਿੰਦੀ ਆ ਕਿ ਆਓ ਤਾਂ ਕਰਾਓ, ਬਹੁਤ ਵਧੀਆ ਆ ਸਾਰਾ ਕੁਝ, ਕੋਈ ਤੁਸੀਂ ਟੈਨਸ਼ਨ ਹੁਣ ਵਾਲੀ ਗੱਲ ਨਹੀਂ। ਆਪਰੇਸ਼ਨ ਕਰਾ ਕੇ ਮੈਨੂੰ ਪਤਾ ਲੱਗਾ 1-2 ਵਿਆਹ ਵੀ ਅਟੈਂਡ ਕਰਕੇ ਆਏ। 2 ਵਿਆਹ ਖਾ ਲਏ, ਇੱਕ ਕੱਲ੍ਹ ਖਾਧਾ, ਇੱਕ 8 ਤੇ ਵਾਕਈ ਕੋਈ ਖਾਣ 'ਚ ਪ੍ਰੋਬਲਮ ਆਈ ਕਿਤੇ? ਨਹੀਂ, ਮੈਂ ਕੋਈ ਪ੍ਰੋਬਲਮ ਨਹੀਂ ਆਈ, ਬਸ ਇੰਨਾ ਹੈ ਵੀ ਥੋੜਾ ਖਾਓ, ਹਾਂ ਲਿਮਿਟ ਜਿਹਾ ਖਾਓ। ਮੈਂ ਜ਼ਿਆਦਾ ਖਾਧਾ ਹਾਂ, ਵੀ ਕੋਈ ਨਹੀਂ। ਖਾਣਾ ਧਿਆਨ ਨਾਲ ਆ। ਹਾਂਜੀ। ਤੁਸੀਂ ਕੋਕ ਨਹੀਂ ਜਿੰਨਾ ਕੁ ਪੀਤਾ ਅੰਦਰ ਕੁਛ ਜਾਂਦਾ ਉਹਨਾਂ ਕੀ ਹੈ, ਧੱਕਾ ਨਹੀਂ ਕਰਨਾ ਆਪਣੇ ਆਪ ਨੂੰ। ਨਹੀਂ। ਤੇ ਜਿਹੜੇ ਹੈਗੀਆਂ ਬੈਡ ਫੂਡ ਆ, ਜਿਵੇਂ ਕੋਲਡ ਡਰਿੰਕ ਹੋ ਗਈਆਂ, ਆਈਸਕ੍ਰੀਮ ਹੋ ਗਈਆਂ, ਜੰਕ ਫੂਡ ਹੋ ਗਿਆ, ਇਹਨੂੰ ਬੰਦ ਕਰ ਦਿਓ ਜਾਂ ਬਹੁਤ ਘਟਾ ਦਿਓ। ਨਹੀਂ, ਉਹ ਤਾਂ ਖਾਧਾ ਹੀ ਨਹੀਂ, ਠੀਕ ਆ। ਕੁਛ ਨਹੀਂ ਖਾਧਾ ਬਸ। ਤੇ ਇੱਕ ਗੱਲ ਧਿਆਨ ਰੱਖਣਾ, ਜੇ ਤੁਹਾਨੂੰ ਅਸੀਂ ਮਲਟੀਵਿਟਾਮਿਨ ਐ ਪ੍ਰਸਕ੍ਰਾਈਬ ਕੀਤੇ ਆ ਸਾਰੇ, ਤੁਸੀਂ ਆ ਜ਼ਰੂਰ ਰੈਗੂਲਰਲੀ ਖਾਣੇ ਆ। ਹਾਂਜੀ। ਵਨਸ ਏ ਡੇ ਹੈਗੇ ਆ, ਕੁਛ ਵਿਟਾਮਿਨ ਆ, ਕੁਛ ਤੁਹਾਡੇ ਕੈਲਸ਼ੀਅਮ ਆ। ਸੋ ਇਹ ਰੈਗੂਲਰਲੀ ਤੁਸੀਂ ਲੈਂਦੇ ਰਹੋ। ਬਲੱਡ ਵਰਕ ਤੁਹਾਨੂੰ ਅਸੀਂ ਲਿਖਤਾ, ਜਿਹੜਾ ਸਾਸ ਤੁਸੀਂ ਇੱਕ ਵਾਰੀ ਕਰਾ ਕੇ ਸਾਨੂੰ ਦੱਸਣਾ। ਹਾਂਜੀ। ਵਿਟਾਮਿਨਸ ਤੁਹਾਨੂੰ ਉੱਥੋਂ ਕੈਨੇਡਾ ਤੋਂ ਵੀ ਮਿਲ ਜਾਣਗੇ। ਐਂਡ ਜ਼ਰੂਰ ਸਾਲ 'ਚ ਇੱਕ ਵਾਰੀ ਸਾਨੂੰ ਇਨ ਟੱਚ ਰਹਿਣਾ। ਆਪਣਾ ਕੋਈ ਨਾ ਕੋਈ ਜਿਹੜੀ ਰਿਪੋਰਟ ਹੈ, ਕੋਈ ਦਿਨ ਦੁੱਖ ਤਕਲੀਫ ਹੋਏ ਸਾਨੂੰ ਦੱਸਣਾ। ਇੱਕ ਤੁਹਾਨੂੰ ਉਹ ਵੀ ਦੱਸਣਾ, ਤੁਹਾਡੇ ਅੰਦਰ ਬੈਂਡ ਪਾਇਆ, ਮਿਨੀ ਗੈਸਟ੍ਰਿਕ ਬਾਈਪਾਸ ਅਸੀਂ ਬੈਂਡ ਕੀ ਪਾਇਆ ਹੋਇਆ। ਹਾਂਜੀ। ਸੋ ਬੈਂਡ ਦਾ ਤੁਸੀਂ ਧਿਆਨ ਰੱਖਣਾ। ਲਾਈਫ 'ਚ ਕਦੀ ਵੀ ਲੋੜ ਹੋਏ ਆਪਣੇ ਫੈਮਿਲੀ ਡਾਕਟਰ ਨੂੰ ਦੱਸਣਾ ਵੀ ਮੇਰੇ ਗੈਸਟ੍ਰਿਕ ਬਾਈਪਾਸ ਉੱਪਰ ਬੈਂਡ ਪਾਇਆ ਹੋਇਆ। ਉਹ ਬੈਂਡ ਦਾ ਸਾਨੂੰ ਰਿਕਾਰਡ ਦਿੱਤਾ, ਤੁਹਾਨੂੰ ਉਹ ਸਟਿੱਕਰ ਵੀ ਦਿੱਤਾ ਹੋਇਆ। ਹਾਂਜੀ। ਸੋ ਉਹ ਤੁਸੀਂ ਯਾਦ ਰੱਖਿਓ। ਆਪਣਾ ਜਿਹੜਾ ਰੈਕਡ ਆ ਤੁਹਾਡਾ ਸਾਰਾ ਇਸ ਫਾਈਲ 'ਚ ਲਿਖ ਕੇ ਦਿੱਤਾ। ਸੋ ਕੀ ਸਾਡੇ ਕੋਲ ਹਮੇਸ਼ਾ ਰੈਕਡ ਹੁੰਦਾ ਤੁਹਾਡਾ, ਪਰ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਤੁਹਾਡਾ ਅਸੀਂ ਕੀ ਕੀਤਾ, ਤੁਹਾਡੇ ਅੰਦਰ ਕੀ ਪਾਇਆ। ਠੀਕ ਹੈ। ਹਾਂਜੀ। ਐਂਡ ਥੈਂਕ ਯੂ ਸੋ ਮਚ, ਤੁਸੀਂ ਆਏ, ਐਪਰੀਸ਼ੀਏਟ ਕੀਤਾ। ਥੈਂਕ ਯੂ ਸੋ ਮਚ। ਮੈਂ ਤਾਂ ਜਾ ਕੇ ਦੱਸੂ ਹੋਰ 4 5 ਨੂੰ, ਤੇ ਮੇਰੇ ਕੰਮ ਤੇ ਹੀ ਹੈਗੀ ਆ ਲੇਡੀਜ਼। ਉਹਨੂੰ ਮੈਂ ਕਿਹਾ ਸੀ, ਕਹਿੰਦੇ ਪਹਿਲਾਂ ਤੂੰ ਕਰਾਇਆ ਫਿਰ ਮੈਂ ਜਾਏਂਗੀ ਫਿਰ ਦੱਸੂ। ਮੈਂ ਕਿਹਾ ਠੀਕ ਆ। ਬਸ ਹੁਣ ਜਾ ਕੇ ਹੁਣ ਸਾਡੀਆਂ ਮੈਂ ਫਿਰ ਹੁਣ ਜਾ ਕੇ ਦੱਸੂਗੀ। ਹੁਣ ਦੱਸਿਓ ਜੀ ਤੁਸੀਂ। ਹੁਣ ਉਹ ਆਉਗੇ ਫਿਰ, ਉਹ ਵੀ ਰੈਡੀ ਬੈਠੇ ਇੱਕਦਮ। ਠੀਕ ਹੈ ਜੀ, ਥੈਂਕ ਯੂ ਸੋ ਮਚ। ਓਕੇ ਜੀ, ਥੈਂਕ ਯੂ।